अमृतसर के तरन तारण रोड स्थित गंडा सिंह एवन्यू विच उस वेले माहौल तनावपूर्ण हो गया जदों कमेटी के पैसों नूं लैके दो धिरां विचाले जबरदस्त झड़प हो गई। झड़प दौरान एक धिर दे काफी सट्टा भी लगिया हन। जानकारी दिंदिया पीड़ित अनीश कुमार ने दस्या कि उन्हां दा कमेटी के पैसों नूं लैके 1 लाख तों भी ज्यादा रकम का कोई लैण देण सी, जिसके चलदे पुलिस कंप्लेंट भी दित्ती हुई सी। जदों दूसरी धिर पैसे का लैण देण करन उन्हां दे घर आई तां अनीश कुमार वालों कहा गया कि वह पुलिस स्टेशन जाके ही मामला सुलझावेगा। तां दूसरी धिर ने उन्हां ते पथराव करना शुरू कर दिता, जिस विच उन्हां दे गंभीर सट्टा भी लगिया हन, जो सारा मामला सीसी टीवी कैमरे विच कैद होया है। किरण, किरण जी की हुआ सी? मैं एकदम किचन तो बाहर आई ते मेरे बेटे नु मारन दे, मेरे हस्बैंड नु मारन दे, मेरे बेटे मैं अग्गे आई ओदे गंडा सी मारन दे ही लाते, मैं ओदे अग्गे आई ते मेरे हस्बैंड दे उथों शीशा उतार के शीशा मारया उहनां दे सिर ते, ते उस तो बाद मतलब बहुत ज़्यादा तोड़ फोड़ की इन्होंने, LED तो मारिया, फ्रिज तोड़ के चले गए, बाहर जाके उन्होंने इट्टा चलाईया। बचा किस तरह आया? बचा बस उन्होंने मेरे ते भी हमला किया, मेरे गले तो भी फड़न दी उन्होंने कोशिश की थी। सी तो मल्ले वाले आ गए सी मौके ते? मल्ले वाला कोई भी नहीं आया। पुलिस, पुलिस कदों तक पहुंची? मल्ले वाला ने वैसे पता नहीं लगा, पुलिस 5-10 मिनट बाद पहुंच गई सी, पर वो चले जो चाह चुके सी। फोन जान तो बाद पुलिस आई है, वो बंदे फरार हो चुके सी। की कहना चाहते प्रशासन नु, तुसी की मांग करदे? कि सानू न्याय चाहिए, जो मतलब टैस नैस करके गए है, साडी जान नु खतरा हैगा, इस करके सानू न्याय चाहिए। बाहर कमेटी मम्मी की कमेटी वाली जनानी है, उसका बेटा आया ही, तो बेटे ने बड़े भैया के बेटे ने दरवाजा खोलिया तो वह अंदर आया, तो अंदर आते मैं मैंने नहीं सी पता, मैं एंट्री तो थोड़ा अगे खड़ी सी, तो उन्हें मेरे ना मतलब इस तरह मेरे पेकिया का गहना से कहता कि तेरी सास मतलब कमेटी तो दिंदी नहीं है, तो तू जरा गहना ला के बैठी, मैंने छीना छपटी की, तो मेरे को सारा समान लाया, तो मैं जिस तरह से अपनी जान छुड़ा के गहने मतलब कोई मैं अहमियत ना दें हुए घरों बहर भज गई। तो उस तो बाद जो उन्होंने अंदर बाकी उन्होंने जोड़े से अंदर मारपीट करते पे ही, मेरे भजन तो बाद मैं पता लगा कि उन्होंने अंदर आके दसया कि वो उन्होंने नूँह भज गई है, तो वह दसेगी, इस करके उन्होंने जिन्ना उन्होंने को हो सकता लूटपाट करके तो बाहर फिर शीशिया के CCTV कैमरा चाया है कि शीशिया के उत्ते जी इट्टाबारी की है उन्होंने, उस तो बाद की मेरे भजन तो बाद कि उन्होंने सगा कि महला इकट्ठा होएगा, पुलिस आ जाएगी कि यह भज चुकी है इतों। ਸਾਡੇ ਨਾਲ ਘਰ ਕਮੇਟੀਆਂ ਦਾ ਚੱਕਰ ਹੈਗਾ ਸੀ, ਆਪਾਂ ਕਿਸੇ ਦੀ ਕਮੇਟੀ 'ਤੇ ਨਹੀਂ ਸੀ, 1,55,000 ਰੁਪਈਆ, ਅਤੇ ਉਹਨਾਂ ਰਾਤੀ ਬੰਦੇ ਆਣ ਕੇ ਤੋੜ ਭੰਨ ਕਰ ਗਏ ਸਾਰੇ। ਸਵੇਰੇ ਉਹਨਾਂ ਦੀ ਮਦਰ ਆਈ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਮਤਲਬ ਪੈਸੇ ਕਿਉਂ ਨਹੀਂ ਦਿੰਦੇ ਵੀ, ਆਪਾਂ ਕਿਹਾ ਆਪਾਂ ਥਾਣੇ ਜਾ ਕੇ ਗੱਲ ਕਰਾਂਗੇ, ਸਾਡੀ ਕੰਪਲੇਂਟ ਥਾਣੇ ਦਰਜ ਹੋਈ ਹੈ, ਅਤੇ ਥਾਣੇ ਆਉਣਾ 12:00 ਵਜੇ, ਅਤੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਵੇਖ ਲਾਂਗੇ, ਸਾਡੇ ਮੁੰਡੇ ਆਣ ਕੇ ਤੁਹਾਨੂੰ ਸ਼ਾਮੀ ਦੇਖ ਲੈਣਗੇ। ਸ਼ਾਮੀ ਸਾਨੂੰ ਪਤਾ ਨਹੀਂ, ਆਪਾਂ ਬੈਠੇ ਤੇ ਟੀਵੀ ਦੇਖਦੇ ਪਏ ਸੀ, ਲੇਟੇ ਹੋਏ ਸੀ, ਅਤੇ ਬਾਹਰ ਭਤੀਜਾ ਖਲੋਤਾ ਸੀ ਗੇਟ ਦੇ, ਅਤੇ ਬਾਹਰੋਂ ਉਹਨਾਂ ਨੇ ਦਰਵਾਜ਼ਾ ਖੜਕਾਇਆ, ਅਤੇ ਭਤੀਜੇ ਨੂੰ ਕਹਿੰਦੇ ਅੰਦਰ ਮੰਮਾ ਆ ਗਿਆ, ਅਤੇ ਕਹਿੰਦੇ ਨੇ ਮੰਮਾ ਬਾਹਰ ਗਏ ਆ, ਅਤੇ ਕਹਿੰਦੇ ਅੰਦਰ ਕੌਣ? ਕਹਿੰਦੇ ਪਾਪਾ ਆ ਗਏ ਆ, ਅਤੇ ਉਹਨੇ ਵਾਜ ਮਾਰੀ ਕਿ ਪਾਪਾ ਬਾਹਰ ਬੰਦੇ ਆਏ ਆ 10-12 ਬੁਲਟਾਂ ਦੇ, ਅਤੇ ਮੈਂ ਕਿਹਾ ਪੁੱਤਰ ਕੋਈ ਗੱਲ ਨਹੀਂ ਬੁਲਾ ਲਿਆ ਅੰਦਰ, ਉਹਨਾਂ ਨੂੰ ਬਹਿ ਕੇ ਗੱਲ ਕਰ ਲੈਣੇ। ਉਹਨਾਂ ਨੇ ਅੰਦਰ ਆਏ ਆ, ਇੱਕ ਜਣਾ ਪਹਿਲੇ ਅੰਦਰ ਆ ਕੇ ਉਹਨੇ ਜੁੱਤੀ ਮਾਰੀ ਭਰਾ ਦੇ ਸਿਰ 'ਤੇ, ਕਹਿੰਦਾ ਕਮੇਟੀ ਦੇਣੀ ਕਿ ਨਹੀਂ ਦੇਣੀ, ਭਰਾ ਨੇ ਨੂੰ ਧੱਕਾ ਮਾਰਿਆ ਮੁੜ ਕੇ, ਬਾਕੀ ਜਿਹੜੇ ਵੀ ਬੰਦੇ ਹੈਗੇ 10-12 ਸਾਰੇ ਭੱਜੇ ਨੱਠੇ ਫਟਾਫਟ ਆਏ, ਡਾਂਗਾ ਕੋਈ ਪਤਾ ਨਹੀਂ ਇਹਨਾਂ ਨੇ ਕਿੱਧਰੋਂ ਡਾਂਗਾ ਭਰਾਉਣੀਆਂ ਸ਼ੁਰੂ ਕੀਤੀਆਂ, ਪਹਿਲੇ ਭਰਾ ਨੂੰ ਪੈ ਗਏ, ਮੁੜ ਕੇ ਬਾਅਦ 'ਚ ਮੈਨੂੰ ਉੱਥੋਂ ਖਿੱਚ ਕੇ ਲੱਤ ਤੋਂ ਜ਼ਮੀਨ 'ਤੇ ਸੁੱਟ ਲਿਆ, 4-5 ਬੰਦਿਆਂ ਨੇ ਘੇਰਾ ਬਣਾ ਕੇ, ਕਿਸੇ ਨੇ ਡਾਂਗਾ ਮਾਰੀਆਂ, ਕਿਸੇ ਨੇ ਦਾਤਰ ਮਾਰੇ, ਕਿਸੇ ਨੇ ਹਾਕੇ ਮਾਰੇ, ਪਤਾ ਨਹੀਂ ਕੀ ਕੁਛ, ਜੋ ਕੁਛ ਉਹਨਾਂ ਦੇ ਹੱਥ 'ਚ ਆ। ਨੁਕਸਾਨ ਸਰ ਮਤਲਬ 1-1.5 ਲੱਖ ਰੁਪਏ ਸਾਡਾ ਨੁਕਸਾਨ ਹੋ ਗਿਆ ਵਾ, ਅਤੇ ਵੋਟੀ ਤੋਂ ਮਤਲਬ ਛਿੰਨਾ ਚਪਟੀ ਵੱਖਰੀ ਕਰਕੇ ਲਿਆ ਗਏ, ਸੋਨਾ ਸੋਨਾ ਜਿਹੜਾ ਪਾਇਆ ਸੀ ਟੋਟਲ, ਹਾਂ ਟੋਟਲ ਮਤਲਬ ਸਮਝੋ ਤੁਸੀਂ ਇਹ 1,62,000 ਰੁਪਏ ਦੀ ਨਕਦੀ ਲਿਆ ਗਿਆ, ਸੋਨਾ ਵੱਖਰਾ ਲਿਆ ਗਿਆ, ਅਤੇ 1.5-2 ਲੱਖ ਰੁਪਏ ਨੁਕਸਾਨ ਵੱਖਰਾ ਕਰ ਗਿਆ। 1,62,000 ਕਿੱਥੋਂ? ਉਹ ਸਰ ਆਪਣਾ ਮੰਡੀ ਵਪਾਰ ਹੈਗਾ ਫਰੂਟ ਦਾ, ਅਤੇ ਉੱਥੋਂ ਆਪਣੀਆਂ ਰਕਮਾਂ ਸੀ ਮੰਡੀ ਦੇਣ ਵਾਲੀਆਂ, ਅਤੇ ਉਹ ਆਪਣੀ ਮਤਲਬ ਰਕਮ ਹੈਗੀ ਸੀ ਅੰਦਰ ਪਈ ਸੀ, ਜਿਹੜੀ ਆਪਾਂ ਲੋਕਾਂ ਕੋਲ ਸਵੇਰੇ ਜਾ ਕੇ ਸੌਦਾ ਲਈ ਵਿੱਚ ਹੀ ਕਰਦੇ ਹਾਂ। ਉਹ ਰਕਮ ਨਹੀਂ ਦਿੱਤੇ ਗਏ ਪੈਸੇ? ਕਾਰਨ ਸਰ ਲੋਕਡਾਊਨ ਹੈਗਾ ਸੀ, ਕੁਛ ਕਮੇਟੀਆਂ ਲਿਆ ਕੇ ਲੋਕ ਭੱਜ ਗਏ ਸੀ ਮੰਮੀ ਦੀਆਂ, ਨਹੀਂ ਤਾਂ 20 ਸਾਲ ਤੋਂ ਮੰਮੀ ਦਾ ਗਰੁੱਪ ਚੱਲਣ ਡਿਆ ਸੀ, ਕਦੀ ਅੱਜ ਤੱਕ ਮੁਹੱਲੇ 'ਚੋਂ ਵੀ ਕੋਈ ਪਤਾ ਕਰਾ ਲਵੇ, ਕਦੀ ਕੋਈ ਇਹੋ ਜਿਹੀ ਮਤਲਬ ਨੌਬਤ ਨਹੀਂ ਆਈ, ਮੰਮੀ ਦੇ ਲੋਕਾਂ ਦੇ ਘਰਾਂ ਵਿੱਚ ਕਮੇਟੀਆਂ ਖੁਦ ਦੇਣ ਜਾਂਦੀ ਰਹੀ ਹੈ। ਕੀ ਮੰਗ ਕਰਦੇ ਹੋ? ਮੰਗ ਆਪਾਂ ਕਰਦੇ ਕਿ ਸਾਨੂੰ ਨਿਆਂ ਦਿੱਤਾ ਜਾਵੇ ਜੀ, ਇਹ ਜਿਸ ਤਰ੍ਹਾਂ ਕੱਲ ਕਰਕੇ ਗਏ ਆ, ਤੇ ਪੂਰੀ ਪਲੈਨਿੰਗ ਨਾਲ ਲਾਏ ਕੇ ਇਹਨਾਂ ਨੂੰ ਅੱਜ ਮਾਰ ਕੇ ਹੀ ਜਾਣਾ ਵਾ, ਤੇ ਉਹਦੇ ਮਤਲਬ ਮੇਰੀ ਮਿਸੀ ਬਾਹਰ ਭੱਜ ਗਈ, ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਬਾਹਰ ਕੋਈ ਭੱਜਿਆ, ਤਦ 2 ਮਿੰਟਾਂ ਦੇ ਵਿੱਚ ਫਰਾਰ ਹੋ ਗਏ ਨੇ, ਤੇ ਜਿਹੜੇ ਹਿਸਾਬ ਨਾਲ ਮਾਰਨ ਡੇ ਸੀ ਇਹਨਾਂ ਨੇ 1-2 ਬੰਦੇ ਦੀ ਹੱਤਿਆ ਕਰਕੇ ਜਾਣੀ ਸੀ, ਤੇ ਸਾਨੂੰ ਪੁਲਿਸ ਵੱਲੋਂ ਉਹਨਾਂ ਨੇ ਟਾਈਮ ਦਿੱਤਾ ਜੀ, ਉਹ ਸ਼ਾਮ ਸੁੰਦਰ ਜੀ ਨੇ ਉਹਨਾਂ ਨੂੰ ਸ਼ਾਮ ਨਹੀਂ ਹਲੇ ਮਤਲਬ ਆਏ ਉਹ ਲੱਚੋ ਉੱਥੇ ਕਚਹਿਰੀ ਗਏ ਆ, ਤਾਂ ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਸ਼ਾਮ ਦਾ ਟਾਈਮ ਦਿੱਤਾ, ਸ਼ਾਮੀ ਕਾਰਵਾਈ ਕਰਨਗੇ। ਠੀਕ। दूजे पासे पुलिस का कहना है कि अनीश कुमार के बयान के आधार पर मामला दर्ज कर लिया गया है, मामले की जांच की जा रही है, जो भी दोषी पाया गया उसके खिलाफ कानूनी कार्रवाई की जाएगी। साडी नॉलेज आया जी कि हनी आ सब्जी का कारोबार करते हैं, तो गंडा सिंह कलोनी रैश रखते हैं, उन्हों का कोई किसी के नाल पैसे का जोड़ा कोई लैन देन सी, तो कल शाम जो दूजी पार्टी के काफ़ी बंदे इकट्ठे हो गए, वो घर जाके भन तोड़ करके आए हैं,
ਤਾਂ ਉਹਦੇ ਸੰਬੰਧ ਵਿੱਚ ਜਿਹੜਾ ਅਸੀਂ ਜਿਹੜਾ ਵਾ ਮਦਈ ਦੇ ਬਿਆਨ 'ਤੇ ਦੋਸ਼ੀਆਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ ਜੀ ਔਰ ਇਹਨਾਂ ਨੂੰ ਜਿਹੜਾ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏ। ਸਰ ਕੋਈ ਸੀਸੀਟੀਵੀ ਵੀ ਸਾਹਮਣੇ? ਬਿਲਕੁਲ ਜੀ ਮਿਲੇ ਆ, ਸੀਸੀਟੀਵੀ ਮਿਲੇ, ਅਸੀਂ ਉਹਨਾਂ ਦੇ ਆਧਾਰ 'ਤੇ ਉਹਨਾਂ ਦੀ ਸ਼ਨਾਖਤ ਕਰਕੇ ਅਗਲੀ ਕਾਰਵਾਈ ਕਰਾਂਗੇ। ਸਰ ਉਹਨਾਂ ਦੇ ਘਰ ਦੇ ਵਿੱਚੋਂ ਗਹਿਣਾ ਵੀ ਉਹਦੀ ਜਨਾਨੀ ਕੋਲ ਲੁੱਟ ਲੁੱਟ ਉਹ ਵੈਰੀਫਾਈ ਕਰਾਂਗੇ ਜੀ, ਜਿਹੜੀ ਵੀ ਗੱਲ ਉਹ ਦੱਸ ਰਹੇ ਨੇ ਉਹ ਹਰ ਗੱਲ ਵੈਰੀਫਾਈ ਹੋਊਗੀ, ਜੇ ਇਹਦੇ 'ਚ ਸੱਚ ਹੋਊਗਾ ਤਾਂ ਉਹਦੇ ਮੁਤਾਬਕ ਹੀ ਕਾਰਵਾਈ ਹੋਊਗੀ ਜੀ। ਪ੍ਰਾਈਮ ਮੁੱਦੇ ਲਈ ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।